ਸਾਧਾਂ ਦੇ ਕੀਤੇ ਖਾਸ ਹੋਵੇ, ਜਿਹੜਾ ਸਾਦਾਤ ਦੀ ਆਸ ਹੋਵੇ, ਖਾਸਾਂ ਦੇ ਕੀਤੇ ਖਾਸ ਹੋਵੇ, ਜਿਹੜਾ ਸਾਦਾਤ ਦੀ ਆਸ ਹੋਵੇ, ਜਿਹਦੇ ਜ਼ਹਰਾ ਚੋਲੇ ਸੀ ਗਈ ਆਈ ਉਹਦਾ ਹੱਕ ਬਣਦਾ ਅੱਬਾਸ ਹੋਵੇ। ਖਾਸਾਂ ਦੇ ਕੀਤੇ ਖਾਸ ਹੋਵੇ, ਜਿਹੜਾ ਸਾਦਾਤ ਦੀ ਆਸ ਹੋਵੇ। ਤਬੀਅਤਾਂ ਖੁਸ਼ ਥੀਆਂ ਬੈਠੀਆਂ, ਦੇਖ ਦਵਾ ਨਾਰਾ ਵਲਾ ਮਾਰੋ ਚਾ ਹੈਦਰੀ। ਖਾਸਾਂ ਦੇ ਕੀਤੇ ਖਾਸ ਹੋਵੇ, ਜਿਹੜਾ ਸਾਦਾਤ ਦੀ ਆਸ ਹੋਵੇ, ਜਿਹਦੇ ਜ਼ਹਰਾ ਚੋਲੇ ਸੀ ਗਈ ਆਈ ਉਹਦਾ ਹੱਕ ਬਣਦਾ ਅੱਬਾਸ ਹੋਵੇ, ਉਹਦਾ ਹੱਕ ਬਣਦਾ ਅੱਬਾਸ ਹੋਵੇ। ਇੱਕ ਵੀ ਅਕਤ ਪੜਦਾ ਪਿਆ, ਮੌਲਾ ਮੈਦਾ ਵੀ ਨਾ ਅਮਰ ਹੋਵੇ। ਚਾਚਾ ਤੁਸਾਂ ਤਾਂ ਸਮਝ ਸਕਦੇ ਹੋ, ਮੌਲਾ ਮੈਦਾ ਵੀ ਨਾ ਅਮਰ ਹੋਵੇ, ਤੇਰੀ ਦਹਲੀਜ਼ ਮੈਦਾ ਸਰ ਹੋਵੇ, ਤੇਰੀ ਦਹਲੀਜ਼ ਮੈਦਾ ਸਰ ਹੋਵੇ, ਨਾਮ ਅੱਬਾਸ ਰਕਸਾ ਬਚੜੇ ਦਾ, ਮੇਰੇ ਦੁਸ਼ਮਣ ਕੋ ਮੈਦਾ ਡਰ ਹੋਵੇ। ਮੌਲਾ ਮੈਦਾ ਵੀ ਨਾ ਅਮਰ ਹੋਵੇ, ਥੋੜੇ ਜੇ ਜਾ ਕੇ ਮੈਂ ਤਬੀਅਤ ਮਿਲਾ ਕੇ, ਮੌਲਾ ਮੈਦਾ ਵੀ ਨਾ ਅਮਰ ਹੋਵੇ, ਤੇਰੀ ਦਹਲੀਜ਼ ਮੈਦਾ ਸਰ ਹੋਵੇ, ਨਾਮ ਅੱਬਾਸ ਰਕਸਾ ਬਚੜੇ ਦਾ, ਮੇਰੇ ਦੁਸ਼ਮਣ ਕੋ ਮੇਰਾ ਡਰ ਹੋਵੇ। ਇੰਝ ਨਹੀਂ ਨਾਰਾ ਹੈਦਰੀ, ਨਾਮ ਅੱਬਾਸ ਰਕਸਾ ਬਚੜੇ ਦਾ, ਮੇਰੇ ਦੁਸ਼ਮਣ ਕੋ ਚਾਚਾ, ਨਾਮ ਅੱਬਾਸ ਰਕਸਾ ਬਚੜੇ ਦਾ, ਮੇਰੇ ਦੁਸ਼ਮਣ ਕੋ ਮੇਰਾ ਡਰ ਹੋਵੇ। ਔਰ ਲਜਪਾਲ ਦੇ ਖਤ ਖੜਾ ਚੁੰਮਦਾ ਹਾਂ, ਲਜਪਾਲ ਦੇ ਖਤ ਖੜਾ ਚੁੰਮਦਾ ਹਾਂ, ਲਗਦੇ ਵੱਤ ਵੱਤ ਖੜਾ ਚੁੰਮਦਾ ਹਾਂ, ਚੁੰਮਾ ਆਲਮ ਦਾ ਪੰਜਾ ਹੀ ਲੱਗਦਾ ਅੱਬਾਸ ਦੇ ਹੱਥ ਖੜਾ ਚੁੰਮਦਾ। ਅਬੂ ਜ਼ਰ ਮਿਜ਼ਾਜ ਬਣ ਕੇ, ਕੰਬਰ ਤਬੀਅਤ ਬਣ ਕੇ, ਸਲਮਾਨ ਨੀਅਤ ਬਣ ਕੇ, ਬਹਿਲੋਲ ਸ਼ਰੀਅਤ ਬਣ ਕੇ, ਹੱਥ ਬੁਲੰਦ ਕਰਕੇ ਸੋਹਣਾ ਜਿਹਾ ਨਾਰਾ ਹੈਦਰੀ, ਲਜਪਾਲ ਦੇ ਖੱਤ ਖੜਾ ਚੁੰਮਦਾ ਹਾਂ, ਲੱਗਦੇ ਵੱਤ ਵੱਤ ਖੜਾ ਚੁੰਮਦਾ ਨਾਲਨ ਵੇ, ਲੱਗਦੇ ਵੱਤ ਵੱਤ ਖੜਾ ਚੁੰਮਦਾ ਹਾਂ, ਚੁੰਮਾ ਆਲਮ ਦਾ ਪੰਜਾ ਹੀ ਲੱਗਦੇ ਅੱਬਾਸ ਦੇ ਹੱਥ ਖੜਾ ਚੁੰਮਦਾ ਹਾਂ। ਔਰ ਕੁਦਰਤ ਦੇ ਸ਼ਾਹਕਾਰ ਤੂੰ ਬੱਚੇ, ਬਿਜਲੀ ਦੀ ਰਫਤਾਰ ਤੂੰ ਬੱਚੇ, ਮੌਤ ਕੋ ਜਿਬਰਾਈਲ ਆਖੇ, ਗਾਜ਼ੀ ਦੀ ਤਲਵਾਰ ਤੂੰ ਬੱਚੇ। ਜਿਬਰਾਈਲ ਆਖਾ ਹੈ ਗਾਜ਼ੀ ਦੀ ਹੈਦਰੀ, ਮੌਤ ਕੋ ਜਿਬਰਾਈਲ ਆਖਾ ਹੈ, ਮੌਤ ਕੋ ਜਿਬਰਾਈਲ ਆਖਾ ਹੈ, ਗਾਜ਼ੀ ਦੀ ਤਲਵਾਰ ਤੂੰ ਬੱਚੇ। ਔਰ ਕਰਮ ਨਾ ਮੰਗੇ ਅਤਾ ਨਾ ਮੰਗੇ, ਕਰਮ ਨਾ ਮੰਗੇ ਅਤਾ ਨਾ ਮੰਗੇ, ਤੂੰ ਆਪਣੇ ਕੀਤੇ ਸਜ਼ਾ ਨਾ ਮੰਗੇ, ਅੱਬਾਸ ਦੀ ਮਾਰਫਤ ਜੇ ਕੋਈ ਨਹੀਂ ਤਾਂ ਆਪਣੇ ਕਿਤੇ ਭਿਰਾ ਨਾ ਮੰਗੇ, ਅੱਬਾਸ ਦੀ ਮਾਰਫਤ ਜੇ ਕੋਈ ਨਹੀਂ ਤਾਂ ਆਪਣੇ ਕਿਤੇ ਭਿਰਾ ਨਾ ਮੰਗੇ। ਜ਼ਾਕਰੀਨ ਦੋਸਤ ਬੈਠ ਰਹੇ, ਇਹਨਾਂ ਦੀ ਨਜ਼ਰ ਇੱਕ ਨਾਜ਼ਮ ਮੁਸੱਦੇ ਸੇ, ਤੋਰੇ ਸਾਰੇ ਦੋਸਤਾਂ ਦੇ ਸੋਸ਼ਲ ਮੀਡੀਆ 'ਤੇ ਸੁਣਾ ਹੋਇਆ ਸੀ, ਮੈਂ ਹੀ ਪੇਸ਼ ਕਰ ਦਿੰਦਾ। ਅੱਜ ਅਲਮ ਨਾਲ ਘਰੋਂ ਕੱਢਣੇ ਰਾਂਝੋ, ਅਲਮ ਅੱਜ ਮੁਹਾੜੀ ਤੇ ਗਾਜ਼ੀ ਕਦਮ ਲਾਵਣੇ। ਬੜੇ ਅਕੀਦੇ ਵਾਲੇ ਲੋਕ ਬੈਠੇ ਹੋ ਯਾਰ, ਚਿਹਰੇ ਤੁਹਾਡੇ 'ਤੇ ਮੁਸਕਰਾਹਟ ਆ ਗਈ ਤੇ ਮੈਂ ਰਾਜ਼ੀ ਥੀ ਗਿਆ। ਅੱਜ ਅਲਮ ਨਾਲ ਘਰੋਂ ਕੱਢਣੇ ਰਾਂਝੋ ਅਲਮ, ਇੱਕ ਅਲਮ ਹੁੰਦੇ ਐਨ ਅਲਾ, ਇੱਕ ਹੁੰਦੇ ਅਲਿਫ ਅਲਾ, ਅਲਿਫ ਅਲੇ ਅਲਮ ਦਾ ਮਤਲਬ ਹੁੰਦਾ ਦੁੱਖ ਦਰਦ ਤਕਲੀਫਾਂ ਸਾਰੀਆਂ ਬਾਹਰ ਕੱਢਣੀਆਂ। ਅੱਜ ਅਲਮ ਨਾਲ ਘਰੋਂ
ਸੰਜੋ ਅਲਮ ਅੱਜ ਮੁਹਾੜੀ ਤੇ ਗਾਜ਼ੀ ਕਦਮ ਲਾਵਣੇ ਥੋੜੀ ਖਾ ਕੇ ਸ਼ਿਫਾ ਰੱਖ ਪਿਘੂੜੇ ਦੇ ਵਿੱਚ ਮੈਂ ਵੀ ਫੁੱਤਰਸ ਦੇ ਪਰ ਤੇ ਮਲਮ ਲਾਵਣੇ ਹਾਏ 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 ਤੁਸੀਂ ਇੱਕ ਮੋਮਿਨ ਦੇ ਇਖਤਿਆਰਾਤ ਚੈੱਕ ਕਰੋ ਜਿਹਦੇ ਘਰ ਚ ਅਲਮ ਨਿਕਲਦਾ ਪਿਓ ਫੁੱਤਰਸ ਦੇ ਪਰ ਤੇ ਖਾ ਕੇ ਸ਼ਿਫਾ ਲਾ ਕੇ ਉਹਨੂੰ ਸ਼ਿਫਾ ਦੇ ਸਕਦੇ ਹਾਏ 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 ਅੱਜ ਅਲਮ ਨਾਲ ਘਰੂ ਕੱਢਣੇ ਰਾਂਝੋ ਅਲਮ ਅੱਜ ਮੁਹਾੜੀ ਤੇ ਗਾਜ਼ੀ ਕਦਮ ਲਾਵਣੇ ਥੋੜੀ ਖਾ ਕੇ ਸ਼ਿਫਾ ਰੱਖ ਪਿਘੂੜੇ ਦੇ ਵਿੱਚ ਮੈਂ ਵੀ ਫੁੱਤਰਸ ਦੇ ਪਰ ਤੇ ਮਲਮ ਲਾਵਣੇ ਆਪਣੀ ਮੁਸ਼ਕਿਲ ਕੁ ਮੁਸ਼ਕਿਲ ਦੇ ਵਿੱਚ ਪਾਵਣੇ ਆਪਣੇ ਜ਼ਖਮਾਂ ਦੇ ਹਾਂ ਤੇ ਜ਼ਖਮ ਲਾਵਣੇ ਘਰ ਦੀ ਕੋਈ ਲੋੜ ਨਹੀਂ ਮੈਂ ਤੇ ਬਹਲੋਲ ਕੂ ਮੈਂ ਤਾਂ ਕੋਠਾ ਵੀ ਪਾਏ ਜੋ ਅਲਮ ਲਾਵਣੇ ਹਾਏ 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 ਹੱਥ ਬੁਲੰਦ ਕਰਕੇ ਹੈਦਰੀ ਅੱਜ ਅਲਮ ਨਾਲ ਘਰੂ ਕੱਢਣੇ ਰਾਂਝੋ ਅਲਮ ਅੱਜ ਮੁਹਾੜੀ ਤੇ ਗਾਜ਼ੀ ਕਦਮ ਲਾਵਣੇ ਥੋੜੀ ਖਾ ਕੇ ਸ਼ਿਫਾ ਰੱਖ ਪਿਘੂੜੇ ਦੇ ਵਿੱਚ ਮੈਂ ਵੀ ਫੁੱਤਰਸ ਦੇ ਪਰ ਤੇ ਮਲਮ ਲਾਵਣੇ ਆਪਣੀ ਮੁਸ਼ਕਿਲ ਕੁ ਮੁਸ਼ਕਿਲ ਦੇ ਵਿੱਚ ਪਾਵਣੇ ਆਪਣੇ ਜ਼ਖਮਾਂ ਦੇ ਹਾਂ ਤੇ ਜ਼ਖਮ ਲਾਵਣੇ ਘਰ ਦੀ ਕੋਈ ਲੋੜ ਨਹੀਂ ਮੈਂ ਤੇ ਬਹਲੋਲ ਕੂ ਮੈਂ ਕੋਈ ਤੇ ਬਹਲੋਲ ਕੂ ਨੂੰ ਕੋਈ ਲੋੜ ਨਹੀਂ ਘਰ ਦੀ ਕੋਈ ਲੋੜ ਨਹੀਂ ਮੈਂ ਤੇ ਬਹਲੋਲ ਕੂ ਮੈਂ ਤਾਂ ਕੋਠਾ ਵੀ ਪਾਏ ਜੋ ਅਲਮ ਲਾਵਣੇ ਮੈਂ ਤਾਂ ਕੋਠਾ ਵੀ ਪਾਏ ਜੋ ਅਲਮ ਲਾਵਣੇ ਮੈਂ ਤਾਂ ਕੋਠਾ ਵੀ ਪਾਏ ਜੋ ਅਲਮ ਲਾਵਣੇ ਮੈਂ ਦੀ ਛਪਰੀ ਉਤੇ ਛਾਂ ਕੁ ਛੜਕਣ ਕਿਤੇ ਜਿਵੇਂ ਜਿਬਰੀਲ ਦਾ ਪਰ ਹੇ ਹਿਲਦਾ ਖੜੇ ਔਖੇ ਵਕਤ ਚਲਮ ਦੋ ਜੋ ਰਿਠਮ ਲਗੇ ਜਿਵੇਂ ਗਾਜ਼ੀ ਬਨੇ ਰੇ ਤੇ ਖਿਲਦਾ ਖੜੇ ਹਾਏ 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 ਇੱਕ ਦਫਾ ਮੈਂ ਜੀ ਮਰਜ਼ੀ ਦਾ ਨਾਰਾ ਹੈਦਰੀ ਨਾਰਾ ਜੀ ਅਮਾਰਾ ਕਰੋ ਨਜਫ ਅਸ਼ਰਫ ਜਿਬਰਾਈਲ ਅਲੀ ਦੀ ਕਬਰ ਤੇ ਬਹਿ ਕੇ ਆ ਕੇ ਮੋਮਿਨ ਮਲਾਈ ਦਾਨਿਸ਼ ਦਾ ਜਸ਼ਨ ਪੜਦਾ ਪੇ ਮੌਲਾ ਹੁਣ ਮਾਰਾ ਨਾਰਾ ਹੈਦਰੀ ਅੱਜ ਅਲਮ ਨਾਲ ਘਰੂ ਕੱਢਣੇ ਰਾਂਝੋ ਅਲਮ ਅੱਜ ਮੁਹਾੜੀ ਤੇ ਗਾਜ਼ੀ ਕਦਮ ਲਾਵਣੇ ਥੋੜੀ ਖਾ ਕੇ ਸ਼ਿਫਾ ਰੱਖ ਪਿਘੂੜੇ ਦੇ ਵਿੱਚ ਮੈਂ ਵੀ ਫੁੱਤਰਸ ਦੇ ਪਰ ਤੇ ਮਲਮ ਲਾਵਣੇ ਆਪਣੀ ਮੁਸ਼ਕਿਲ ਕੁ ਮੁਸ਼ਕਿਲ ਦੇ ਵਿੱਚ ਪਾਵਣੇ ਆਪਣੇ ਜ਼ਖਮਾਂ ਦੇ ਹਾਂ ਤੇ ਜ਼ਖਮ ਲਾਵਣੇ ਘਰ ਦੀ ਕੋਈ ਲੋੜ ਨਹੀਂ ਮੈਂ ਤੇ ਬਹਲੋਲ ਕੂ ਮੈਂ ਤੇ ਕੋਠਾ ਵੀ ਪਾਏ ਜੋ ਅਲਮ ਲਾਵਣੇ ਮੈਂ ਦੀ ਛਪਰੀ ਉਤੇ ਛਾਂ ਕੁ ਛੜਕਣ ਕਿਤੇ ਜਿਵੇਂ ਜਿਬਰੀਲ ਦਾ ਪਰ ਹੇ ਹਿਲਦਾ ਖੜੇ ਔਖੇ ਵਕਤ ਚਲਮ ਦੋ ਜੋ ਡਿੱਠਮ ਲਗੇ ਜਿਵੇਂ ਗਾਜ਼ੀ ਬਨੇਰੇ ਤੇ ਖਿਲਦਾ ਖੜੇ ਔਰ ਸਿਰਫ ਡੂ ਗਜ਼ ਦਾ ਇਹ ਕਾਲਾ ਕੱਪੜਾ ਨਿਭੀ ਏ ਸਮਾਜੀ ਕੁ ਤਤਹੀਰ ਚਾਤੀ ਵਦਿਲ ਖੁਦ ਨਬੀ ਦੇ ਤੇ ਮੁੰਦਰੀ ਮਹਿਰਾਜ ਆਲੀ ਹੈ ਕੇ ਜੀ ਗਾਜ਼ੀ ਦੀ ਤਸਵੀਰ ਚਾਤੀ ਵਦਿਲ ਅੱਜ ਤਾਂ ਜੰਨਤ ਦੇ ਮਾਲਿਕ ਕੋ ਖਿਆਲਾਂ ਦੇ ਵਿੱਚ ਹੀ ਮੈਂ ਜੰਨਤ ਦੇ ਰਾਹਗੀਰ ਚਾਤੀ ਵਦਿਲ ਤੱਕ ਕੇ ਮੋਹਰੇ ਨਬੂਤ ਵੀ ਹੈਰਾਨ ਹੈ ਕੌਣ ਮੋਢਾ ਤੇ ਸ਼ਬੀਰ ਚਾਤੀ ਵਦਿਲ ਹਾਏ ਹਾਏ ਤੱਕ ਕੇ ਮੋਹਰੇ ਨਬੂਤ ਵੀ ਹੈਰਾਨ ਹੈ ਗਾਲੀ ਆਲੀ ਸਿਰਫ ਲੂ ਗਜ਼ ਦਾ ਇਹ ਕਾਲਾ ਕੱਪੜਾ ਨਹੀਂ ਵੀ ਯਾਲੀ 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 ਤੇਰੀ ਜ਼ਿੰਦਗੀ ਹੋਵੇ ਸਿਰਫ ਡੂ ਗਜ਼ ਦਾ ਇਹ ਕਾਲਾ ਕੱਪੜਾ ਨਿਭੀ ਇਹ ਸਮਾਜੀ ਕੁ ਤਤਹੀਰ ਚਾਤੀ ਵਦਿਲ ਖੁਦ ਨਬੀ ਦੇ ਥੇ ਮੁੰਦਰੀ ਮਹਿਰਾਜ ਆਲੀਏ ਕੇ ਜੀ ਗਾਜ਼ੀ ਦੀ ਤਸਵੀਰ ਚਾਤੀ ਵਦਿਲ ਅੱਜ ਤਾਂ ਜੰਨਤ ਦੇ ਮਾਲਿਕ ਕੁ ਖਿਆਲਾਂ ਦੇ ਵਿੱਚ ਹੀ ਮੈਂ ਜੰਨਤ ਦੇ ਰਾਹਗੀਰ ਚਾਤੀ ਵਦਿਲ ਤੱਕ ਕੇ ਮੋਹਰੇ ਨਬੂਤ ਵੀ ਹੈਰਾਨ
ਕੌਣ ਮੋਢਾ ਤੇ ਸ਼ਬੀਰ ਚਾਤੀ ਵਦਿਲ। ਦਾਨਿਸ਼ ਭਾਈ ਸਾਏ ਅਲਮ ਦੇ ਕਨੂ ਚੁੱਕ ਕੇ ਲੰਘਦੇ ਵਦਨ ਕਿਤਨੇ ਆਦਾਬਾਂ ਦੇ ਨਲੀ ਵਾਲਾ ਕੋ। ਹਾਏ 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 ਹਾਏ, ਮੈਂ ਸੱਚਾ ਜਾ ਖੜਾ ਕੁਰਾਨ ਦੀ ਕਸਮ ਹੈ, ਮੇਰੀ ਆਪਣੀ ਕੈਫੀਅਤ ਹੈ। ਸਾਏ ਅਲਮ ਦੇ ਕਨੂ ਚੁੱਕ ਕੇ ਲੰਘਦੇ ਵਦਨ ਕਿਤਨੇ ਆਦਾਬਾਂ ਦੇ ਨਲੀ ਵਾਲਾ ਕੋ, ਜੇ ਵਿੜੰਡੀ ਤੇ ਕਾਲਾ ਅਲਮ ਦਿਸ ਵੰਜੇ ਉਹ ਤੋ ਕੋਠੇ ਵੀ ਭਾਂਦੇ ਨਲੀ ਵਾਲਾ। ਹਾਏ ਹਾਏ ਹਾਏ, ਬਿਸਮਿਲ੍ਲਾ ਸਲਾਮਤ ਰਹੋ, ਹੱਥ ਬੁਲੰਦ ਕਰਕੇ ਇੱਕ ਦਫਾ ਤਬੀਅਤ ਬਹਾਲ ਕਰਕੇ, ਹੈਦਰੀ ਜੈ ਵਿੜੰਡੀ ਤੇ ਕਾਲਾ ਆਲਮ ਦਿਸ ਵਜੇ, ਇਵੇਂ ਜੋ ਗੱਡੀ ਲੰਘਦੀ ਪਈ ਹੋਵੇ ਨਾ ਤੇ ਛੱਪਰੀ ਤੇ ਲੱਗਾ ਖੜਾ ਹੋਵੇ। ਹਾਏ ਹਾਏ ਹਾਏ, ਤੁਸੀਂ ਰੋਡ ਨਾਲ ਗੁਜ਼ਰਦੇ ਪਓ, ਇੱਕ ਦਫਾ ਦਰੂਦ ਪੜ੍ਹ ਕੇ ਤਬੀਅਤ ਬਹਾਲਦੀ ਸੀ ਤੇ ਦਿਲ ਇੰਜ ਆਖ ਸੀ ਵੀ ਕੋਈ ਆਪਣੇ ਦਾ ਘਰ ਏ। ਸਾਏ ਆਲਮ ਦੇ ਕਨੂੰ ਚੁੱਕ ਕੇ ਲੰਘਦੇ ਵਦਨ ਕਿਤਨੇ ਆਦਾਬਾਂ ਦੇ ਨਲੀ ਵਾਲਾ ਕੋ, ਦੁਨੀਆ ਕੋ ਅਦਬ ਦਾ ਪਤਾ ਕਿਹੜਾ ਯਾਰ, ਕਿਤਨੇ ਆਦਾਬਾਂ ਦੇ ਨਲੀ ਵਾਲਾ ਕੋ, ਜੇ ਵਿੜੰਡੀ ਤੇ ਕਾਲਾ ਆਲਮ ਦਿਸ ਵਜੇ ਉਹ ਤਾਂ ਕੋਠੇ ਵੀ ਭਾਂਦੇ ਨਲੀ ਵਾਲਾ ਕੋ, ਆਮ ਸਮਝੀ ਉਹ ਕੂ ਟੇਕ ਬਾਹੀ ਦੀ ਡੇ ਜੈ ਕੋ ਅੱਬਾਸ ਉੱਚਾ ਕਰੇ ਦਾ ਵਦੇ। ਹਾਏ ਹਾਏ ਹਾਏ, ਆਮ ਸਮਝੀ ਉਹ ਕੂ ਟੇਕ ਬਾਹੀ ਦੀ ਡੇ ਜੈ ਕੋ ਅੱਬਾਸ ਉੱਚਾ ਕਰੇ ਦਾ ਵਦੇ, ਆਮ ਸਮਝੀ ਉਹ ਕੂ ਟੇਕ ਬਾਹੀ ਦੀ ਡੇ ਜੇ ਕੋ ਅੱਬਾਸ ਉੱਚਾ ਕਰੇ ਦਾ ਵਦੇ, ਆ ਦਿਖਾਵਾਂ ਤੇ ਕੋ ਬਦਰੋ ਖੰਦਕ ਦੇ ਵਿੱਚ ਕਿਵੇਂ ਮੌਲਾ ਅਲਮ ਕੋ ਬਚੈ ਦਾ ਵਦੇ, ਆ ਦਿਖਾਵਾਂ ਤੇ ਕੋ ਬਦਰੋ ਖੰਦਕ ਦੇ ਵਿੱਚ ਕਿਵੇਂ ਮੌਲਾ ਅਲਮ ਕੋ ਬਚੈ ਦਾ ਵਦੇ, ਆਮ ਸਮਝੀ ਉਕੂ ਟੇਕ ਬਾਹੀ ਦੀ ਦੇ ਜੇ ਕੋ ਅੱਬਾਸ ਉੱਚਾ ਕਰੇ ਦਾ ਵਦੇ। ਔਰ ਸਿਰਫ ਸ਼ੀਆਂ ਦਾ ਨਹੀਂ ਇਹ ਅਲਮ ਭੁੱਲ ਗਈਆਂ ਹਰ ਜ਼ਮਾਨੇ ਚ ਅੱਲਾ ਵਾਸਤੇ, ਜੋ ਮਿਸਰਾ ਸੁਣਾਇਆ ਚੰਬਾ ਦੀ ਮਿਹਨਤ ਨਜ਼ਮ ਦੀ ਪੂਰੀ ਥੀ ਵਸੀ, ਆਮ ਸਮਝੀ ਉਕੂ ਟੇਕ ਬਾਹੀ ਦੀ ਦੇ ਜੇ ਕੋ ਅੱਬਾਸ ਉੱਚਾ ਕਰੇ ਦਾ ਵਦੇ। ਔਰ ਸਿਰਫ ਸ਼ੀਆਂ ਦਾ ਨਹੀਂ ਇਹ ਅਲਮ ਭੁੱਲ ਗਈਆਂ ਹਰ ਜ਼ਮਾਨੇ ਜਰੀ ਫਰਦ ਚਾਹੁੰਦੇ ਹੁੰਦੇ ਨ, ਇਹ ਗੱਲ ਪੈਗੰਬਰ ਦੀ ਸੁਣ, ਦਸ਼ਤੇ ਖੈਬਰ ਦੇ ਵਿੱਚ ਹੀ ਅਲਮ ਕੋ ਸਿਰਾ ਮਰਦ ਚਾਹੁੰਦੇ, ਇਹ ਮਰਦਾਂ ਦਾ ਕੰਮ ਹੈ, ਇਤਰਾਜ਼ ਕਰਨ ਵਾਲੇ ਕੋ ਦੱਸੀ ਜਾ। ਸਿਰਫ ਸ਼ੀਆਂ ਦਾ ਨਹੀਂ ਇਹ ਅਲਮ ਭੁੱਲ ਗਈਏ ਹਰ ਜ਼ਮਾਨੇ ਜਰੀ ਫਰਦ ਚਾਹੁੰਦੇ ਹੁੰਦੇ ਨ, ਤੇਰੀ ਜ਼ਿੰਦਗੀ ਹੋਵੇ ਹਰ ਜ਼ਮਾਨੇ ਜਰੀ ਫਰਦ ਚਾਹੁੰਦੇ ਹੁੰਦੇ ਨ, ਗੱਲ ਪੈਗੰਬਰ ਦੀ ਸੁਣ, ਦਸ਼ਤੇ ਖੈਬਰ ਦੇ ਵਿੱਚ ਹੀ ਅਲਮ ਕੋ ਸਿਰਫ, ਸਾਰੇ ਸਾਰੇ ਬੋਲੋ, ਇਹ ਅਲਮ ਕੋ ਸਿਰਫ ਮਰਦ ਚਾਹੁੰਦੇ ਹੁੰਦੇ ਨ, ਗੱਲ ਪੈਗੰਬਰ ਦੀ ਸੁਣ, ਦਸ਼ਤੇ ਖੈਬਰ ਦੇ ਵਿੱਚ ਇਹ ਅਲਮ ਕੋ ਸਿਰਫ ਮਰਦ ਚਾਹੁੰਦੇ ਹੁੰਦੇ ਨ। ਜਨਾਬ ਅਲੀ ਅਕਬਰ ਦਾ ਇੱਕ ਮੁਸੱਦ ਸੁਣੇ ਨਾ ਤੇ ਬਸ ਇਜਾਜ਼ਤ ਨਹੀਂ, ਸਵਾਦ ਥੱਕੇ ਤੇ ਨਹੀਂ ਵੀ ਬੈਠੇ, ਤਬੀਅਤਾਂ ਬਹਾਲ ਹਨ, ਰਾਜੀ ਪਾਜੀ ਬੈਠੇ ਹੋ, ਭਾਈ ਜਾਨ ਸਲਾਮਤ ਰਹੋ, ਜ਼ਿੰਦਗੀ ਹੋਵੇ ਤੁਹਾਡੀ। ਹੈਦਰੀ ਰੂਹ ਦੀ ਬੇਰੀ ਤੇ ਬੇਰ ਅਕਬਰ ਦੇ ਗਾਲ ਸਮਝ ਤਾਂ ਖਰ ਜਿੱਕਾ ਕਿਤਮ ਤੁਕ ਸਮਝ ਆਵੇ, ਰੂਹ ਦੀ ਬੇਰੀ ਤੇ ਬੇਰ ਅਕਬਰ ਦੇ ਥੋੜੇ ਯੂਸਫ ਦੇ ਢੇਰ ਅਕਬਰ ਦੇ, ਰੂਹ ਦੀ ਬੇਰੀ ਤੇ ਬੇਰ ਅਕਬਰ ਦੇ ਥੋੜੇ ਯੂਸਫ ਦੇ ਢੇਰ ਅਕਬਰ ਦੇ, ਦਾਨਿਸ਼ ਭਾਈ ਥੋੜੇ ਯੂਸਫ ਦੇ ਢੇਰ ਅਕਬਰ ਦੇ, ਨਿਤ ਸੁਚੇ ਨਾ ਜੋ ਆ ਵਨੇ ਨਿਸ਼ਾਲਾ ਮੇਰੀ ਅੱਖੀ ਤੇ ਪੇਰ ਅਕਬਰ ਦੇ। ਹਾਏ ਹਾਏ ਹਾਏ, ਨਿਤ ਸੁਚੇ ਨਾ ਜੋ ਆ ਵਨੇ ਨਿਸ਼ਾਲਾ, ਨਿਤ ਸੁਚੇ ਨਾ ਜੋ ਆ ਵਨੇ ਨਿਸ਼ਾਲਾ ਮੇਰੀ ਅੱਖੀ ਤੇ ਪੇਰ ਅਕਬਰ ਦੇ, ਨਿਤ ਸੁਚੇ ਨਾ ਜੋ ਆ ਵਨੇ ਨਿਸ਼ਾਲਾ
ਮੇਰੀਆਂ ਅੱਖੀ ਤੇ ਪੇਰ ਅਕਬਰ ਦੇ, ਔਰ ਮੇਰੇ ਮੌਲਾ ਮੈਦਾ ਵੀ ਨਾ ਅਮਰ ਹੋਵੇ, ਤੇਰੀ ਦਹਲੀਜ਼ ਮੇਰੇ ਸਰ ਹੋਵੇ, ਮੈਂ ਕੋ ਅਕਬਰ ਦੀ ਜੁੱਤੀ ਲਿਖ ਛੋੜੋ, ਕੋਈ ਹਵਾਲਾ ਤਾਂ ਮੋਤਬਰ ਹੋਵੇ, ਹਾਏ ਹਾਏ, ਮੈਂ ਕੋ ਅਕਬਰ ਦੀ ਜੁੱਤੀ ਲਿਖ ਛੋੜੋ, ਕੋਈ ਹਵਾਲਾ ਤਾਂ ਮੋਤਬਰ ਹੋਵੇ, ਤੁਹਾਡੇ ਹਜ਼ੂਰ ਪੇਸ਼ ਕਰਦਾ ਪਿਆ, ਮੈਂ ਕੋ ਅਕਬਰ ਦੀ ਜੁੱਤੀ ਲਿਖ ਛੋੜੋ, ਕੋਈ ਹਵਾਲਾ ਤਾਂ ਮੋਤਬਰ ਹੋਵੇ, ਨਜ਼ੂਲ ਸੂਰਾ ਕੌਸਰ ਦੇ ਜ਼ੈਨ ਦੀਆਂ ਅੱਖੀ, ਦਾਨਿਸ਼ ਵਿਚਾਰ ਮਿਸਰਨ, ਨਜ਼ੂਲ ਸੂਰਾ ਕੌਸਰ ਦੇ ਜ਼ੈਨ ਦੀਆਂ ਅੱਖੀ, ਖੁਦਾ ਦੇ ਨੂਰ ਸ਼ਹਿ ਮਸ਼ਰਕੈਨ ਦੀਆਂ ਅੱਖੀ, ਮੇਰਾ ਯਕੀਨ ਹੈ ਜੀ ਅੱਲਾ ਦੇ ਹੋਠ ਹੁੰਦੇ ਤਾਂ ਪਹਿਲੇ ਪਹਿਲੇ ਚੁੰਮੇ ਹਾਂ ਹੁਸੈਨ ਦੀਆਂ ਅੱਖੀ, ਹਾਏ ਹਾਏ ਹਾਏ। ਸ਼ਾਇਰ ਸੋਚ ਤੇ ਸਕਦੇ ਨੇ ਖਿਆਲੀ ਤੌਰ ਤੇ, ਮੇਰਾ ਯਕੀਨ ਹੈ ਜੇ ਅੱਲਾ ਦੇ ਹੋਠ ਹੁੰਦੇ ਤਾਂ ਉਹ ਪਹਿਲੇ ਪਹਿਲੇ ਚੁੰਮੇ ਹਾਂ ਹੁਸੈਨ ਦੀਆਂ ਅੱਖੀ, ਉਹ ਪਹਿਲੇ ਪਹਿਲੇ ਚੁੰਮੇ ਹਾਂ ਹੁਸੈਨ ਦੀਆਂ ਅੱਖੀ, ਔਰ ਆਖੋ ਵੱਲਾ ਹੁਸੈਨ ਜ਼ਿੰਦਾਬਾਦ, ਤੇਰਾ ਭੱਲਾ ਹੁਸੈਨ ਜ਼ਿੰਦਾਬਾਦ, ਤੇਰਾ ਭੱਲਾ ਹੁਸੈਨ ਜ਼ਿੰਦਾਬਾਦ, ਮੈਂ ਨਮਾਜ਼ ਹੈ ਪੜ੍ਹੀ ਤਾਦਾ ਰੇ ਖੁਦ ਮੁਸੱਲਾ ਹੁਸੈਨ ਜ਼ਿੰਦਾਬਾਦ, ਹਾਏ ਹਾਏ ਹਾਏ, ਮੈਂ ਨਮਾਜ਼ ਹੈ ਪੜ੍ਹੀ ਤਾਦਾ ਰੇ ਖੁਦ ਮੁਸੱਲਾ ਹੁਸੈਨ ਜ਼ਿੰਦਾਬਾਦ। ਦਾਨਿਸ਼ ਭਾਈ ਕੁਰਾਨ ਦੀ ਕਸਮ ਹੈ, ਬੰਦਾ ਆਖੇ ਤੇ ਭਾਵੇਂ ਨਾ ਆਖੇ, ਆਥੇ ਅੱਲਾ ਹੁਸੈਨ ਜ਼ਿੰਦਾਬਾਦ, ਹਾਏ ਹਾਏ ਹਾਏ, ਬੰਦਾ ਆਖੇ ਤੇ ਭਾਵੇਂ ਨਾ ਆਖੇ, ਆਦੇ ਅੱਲਾ ਹੁਸੈਨ ਜ਼ਿੰਦਾਬਾਦ, ਔਰ ਕਰਮ ਨਾ ਮੰਗੇ, ਅਤਾ ਨਾ ਮੰਗੇ, ਤੂੰ ਆਪਣੇ ਕੀਤੇ ਸਜ਼ਾ ਨਾ ਮੰਗੇ, ਵਿਲਾ ਬਿਨਾ ਜੇ ਨਮਾਜ਼ ਪੜ੍ਹਦੇ ਕਬੂਲੀਅਤ ਦੀ ਦੁਆ ਨਾ ਮੰਗੇ, ਵਿਲਾ ਬਿਨਾ ਜੇ ਨਮਾਜ਼ ਪੜ੍ਹਦੇ, ਵਿਲਾ ਬਿਨਾ ਜੇ ਨਮਾਜ਼ ਪੜ੍ਹਦੇ ਕਬੂਲੀਅਤ ਦੀ ਦੁਆ ਨਾ ਮੰਗੇ, ਵਿਲਾ ਬਿਨਾ ਜੇ ਨਮਾਜ਼ ਪੜ੍ਹਦੇ ਕਬੂਲੀਅਤ ਦੀ ਦੁਆ ਨਾ ਮੰਗੇ। ਇੱਕ ਅੱਧਾ ਮੈਂ ਤੁਹਾਡੇ ਵਾਸਤੇ ਸਪੈਸ਼ਲ ਲਿਖਾਂ, ਆਵੀ ਪਤਾ ਨਹੀਂ ਹੁਣ ਮੈਂ ਲੱਭਦਾ ਨਹੀਂ ਪਿਆ, ਤੁਸੀਂ ਇੱਕ ਦਫ਼ਾ ਨਾਰਾ ਸੁਣਾਓ, ਮੈਂ ਉਹਦੇ ਅਕੀਦੇ ਦੇ ਹਵਾਲੇ ਨਾਲ। ਚਲੋ ਇੱਕ ਨਜ਼ਮ ਮੈਂ ਗਦੀਰ ਦੇ ਹਵਾਲੇ ਨਾਲ ਪੇਸ਼ ਕਰ ਦਿੰਦਾ। ਸਖੀ ਸਿਆਣਾ ਕੁ ਚੁੰਮਦੇ ਰਹੇ ਹੈ ਦਾਨਿਸ਼ ਭਾਈ, ਸਖੀ ਸਿਆਣਾ ਕੁ ਚੁੰਮਦੇ ਰਹੇ ਹੈ, ਬਸ ਆਖਰੀ ਜਾ ਸਕਦਾ ਪਿਆ, ਤੂੰ ਥੱਕੋ ਛੱਕੋ ਨਹੀਂ, ਜ਼ਾਕਿਰ ਨਰਾਜ਼ ਨਹੀਂ ਤੀ ਉਹਨੇ ਮੇਰੇ ਤੇ, ਮੈਂ ਹੱਥ ਬਤੀ ਕਹਿਣਾ ਤਾਂ ਬੜੇ ਫਕੀਰ ਦੇ ਲੋਕ ਹੁੰਦੇ, ਦੁਆ ਪਿੰਨਣਾ ਨੇ, ਬਾਕੀ ਸਾਰਾ ਕੋਈ ਰੋਲਾ ਨਹੀਂ। ਸਖੀ ਸਿਆਣਾ ਕੁ ਚੁੰਮਦੇ ਰਹੇ ਹੈ, ਗਦੀਰੀ ਦਾਣਾ ਕੁ ਚੁੰਮਦੇ ਰਹੇ ਹੈ, ਸਖੀ ਸਿਆਣਾ ਕੁ ਚੁੰਮਦੇ ਰਹੇ, ਚਾਚਾ ਤੁਹਾਡੇ ਹਜ਼ੂਰ ਪੇਸ਼ ਕਰਦਾ ਪਿਆ, ਸਖੀ ਸਿਆਣਾ ਕੁ ਚੁੰਮਦੇ ਰਹੇ ਹੈ, ਗਦੀਰੀ ਦਾਣਾ ਕੁ ਚੁੰਮਦੇ ਰਹੇ ਹੈ, ਜਿੱਥਾਂ ਵੀ ਕੋਈ ਉੱਠ ਮਿਲੇ ਅਸਾਂ ਕੋ ਅਸਾਂ ਪਲਾਣਾ ਕੁ ਚੁੰਮਦੇ ਰਹੇ ਹੈ, ਹਾਏ ਹਾਏ ਹਾਏ, ਜਿੱਥਾਂ ਵੀ ਕੋਈ ਉੱਠ ਮਿਲੇ ਅਸਾਂ ਕੋ ਅਸਾਂ ਪਲਾਣਾ ਕੁ ਚੁੰਮਦੇ ਰਹੇ ਹੈ। ਦਾਨਿਸ਼ ਭਾਈ ਆਖਰੀ ਨਜ਼ਮ ਅਗਰ ਜਾਗ ਕੇ ਦੋਸਤ ਸੁਣੀ ਚਾਹਨਾ, ਇਵੇਂ ਉਹਦੇ ਦੋ ਚਾਰ ਨੁਕਤੇ ਹਨ ਮਿਸਰਾਂ ਦੇ ਵਿੱਚ, ਔਖੀਆਂ ਗੱਲ ਹਨ, ਸਮਝ ਆ ਗਈ ਤਾਂ ਮਜ਼ਾ ਆਵੇ ਸੀ। ਅਬੂ ਜ਼ਰ ਕੋ ਆਖੋ ਪਲਾਣਾ ਕੋ ਰੋ ਕੇ ਮੈਂ ਖੂਮ ਤੇ ਨਬੂਵਤ ਦੀ ਮੁਕਦੀ ਮੁਕੈਂਦਾ, ਭਾਈ ਜਾਨ ਅਬੂ ਜ਼ਰ ਕੋ ਆਖੋ ਪਲਾਣਾ ਕੋ ਰੋ ਕੇ ਮੈਂ ਖੂਮ ਤੇ ਨਬੂਵਤ ਦੀ ਮੁਕਦੀ ਮੁਕੈਂਦਾ, ਮੈਂ ਅੱਲਾ ਦੇ ਚਿਹਰੇ ਕੋ ਉੱਚਾ ਕਰੇ ਨਾ ਯਦੁੱਲਾ ਦੇ ਹਾਂ ਨਾਲ ਯਦੇ ਬੈਜ਼ਾ ਲੈਂਦਾ। ਅਬੂ ਜ਼ਰ ਕੋ ਆਖੋ ਪਲਾਣਾ ਕੋ ਰੋ ਕੇ ਮੈਂ ਖੂਮ ਤੇ ਨਬੂਵਤ ਦੀ ਮੁਕਦੀ ਮੁਕੈਂਦਾ, ਮੈਂ ਅੱਲਾ ਦੇ ਚਿਹਰੇ ਕੋ ਉੱਚਾ ਕਰੇ ਨਾ ਯਦੁੱਲਾ ਦੇ ਹਾਂ ਨਾਲ ਯਦੇ ਬੈਜ਼ਾ ਲੈਂਦਾ। ਨਬੂਵਤ ਦਾ ਪਹਿਲਾ ਗਵਾਹ ਹੈ ਅਲੀ ਤੇ ਇਮਾਮਤ ਦਾ ਪਹਿਲਾ ਗਵਾਹ ਮੈਂ ਸਡੈਂਦਾ, ਅਜਬ ਨੁਕਤਾ ਇਹ ਹੈ ਹੁਜਾ ਜੋ ਸਹਾਬਾ ਕੋ ਆਦੇ ਨਬੀ ਮੈਂ ਹਿਦਾਇਤ ਸੁਣੈਂਦਾ,
ਓਏ ਬੰਦੇ ਹੱਜ ਕਰਨ ਗਏ ਵਦਨ ਸਾਹਿਬ ਵੀ ਇਹਨੂੰ ਨਾ ਕੋਦਾ ਖੜੇ, ਅੱਜ ਮੈਂ ਤੋ ਕੋ ਹਿਦਾਇਤ ਦੀ ਗੱਲ ਦੱਸਣੀ ਹੈ। ਅਜਬ ਨੁਕਤਾ ਇਹ ਹੈ ਹੁਜਾ ਜੋ ਸਾਹਬਾ ਕੋ ਆਹਦੇ ਨਬੀ ਮੈਂ ਹਿਦਾਇਤ ਸੁਣੇ ਨਾ, ਅਜਬ ਨੁਕਤਾ ਇਹ ਹੈ ਹੁਜਾ ਜੋ ਸਾਹਬਾ ਕੋ ਆਹਦੇ ਨਬੀ ਮੈਂ ਹਿਦਾਇਤ ਸੁਣੇ ਨਾ, ਜਿਹੜੇ ਊਠ ਮਕਾਮੇ ਇਮਾਮਤ ਤੋਂ ਵੱਧ ਗਏ ਨਕੇਲਾਂ ਚੋਂ ਨਾਪਾ ਮੈਂ ਮੌਲਾ ਬਣੇ ਨਾ। ਬਜ਼ੁਰਗਾਂ ਤੋਂ ਖੁਦ ਊਠ ਦੇ ਮਾਨੀ ਆਉਂਦੇ ਹੀ ਇੰਨਾ, ਜਿਹੜੇ ਊਠ ਮਕਾਮੇ ਇਮਾਮਤ ਤੋਂ ਵੱਧ ਗਏ ਨਕੇਲਾਂ ਚੋਂ ਨਾਪਾ ਮੈਂ ਮੌਲਾ ਬਣੇ ਨਾ। ਹੁਣ ਨੁਕਤੇ ਜਿਹੜੇ ਊਠ ਮਕਾਮੇ ਇਮਾਮਤ ਤੋਂ ਵੱਧ ਗਏ ਨਕੇਲਾਂ ਚੋਂ ਨਾਪਾ ਮੈਂ ਮੌਲਾ ਬਣੇ ਨਾ। ਅਗਰ ਕੋਈ ਡਾਚੀ ਨਬੂਵਤ ਤੋਂ ਪਿੱਛੇ ਤਾਂ ਮੈਦਾਨ ਘੇਨਾ ਉਹ ਕੋ ਵੀ ਨਹੀਂ ਖੈਨਾ। ਅਗਰ ਕੋਈ ਡਾਚੀ ਨਬੂਵਤ ਪਿੱਛੇ ਤਾਂ ਮੈਦਾਨ ਘੇਨਾ ਉਹ ਕੋ ਵੀ ਦਿਖੈਨਾ। ਜ਼ਮਾਨੇ ਤੇ ਅੱਲਾਹ ਦਾ ਨੂਰ ਹੀ ਖਿੰਡੈਨਾ ਤੇ ਅੰਨਾ ਕੋ ਅੱਲਾਹ ਦੀ ਆਖੀ ਦਿਖੈਨਾ। ਐਨ ਉੱਲਾ ਕੌਣ ਏ? ਜ਼ਮਾਨੇ ਤੇ ਅੱਲਾਹ ਦਾ ਨੂਰ ਹੀ ਖਿੰਡੈਨਾ ਤੇ ਅੰਨਾ ਕੋ ਅੱਲਾਹ ਦੀ ਆਖੀ ਦਿਖੈਨਾ। ਇਹੋ ਮਿਸਰਾ ਸਮਝਾਏ ਸਭੇ ਹੱਥਾਂ ਪੈਰਾਂ ਵਾਲੇ ਹਾਥੀ ਦੇ ਥਾਂ ਤੇ ਇਹਨਾਂ ਕੋ ਮੈਂ ਵੀ ਅਜੇ ਖਾਤ ਦਿਖੈਨਾ। ਹੱਥ ਦਿਖਾਵਣ ਦੇ ਇੱਥੇ ਚਾਰ ਮਾਨੀ ਨਾ ਦੇ ਨਹੀਂ ਫਿਲਣ ਹੱਥ ਦਿਖਾ ਗਈ ਹੈ। ਹੁਣ ਹੱਥ ਦਿਖਾਉਂਦਾ ਮੈਂ ਮੌਲਾ ਦਾ ਨਭ ਕੇ ਸਰਕਾਰ ਹਾਏ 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 ਅਗਰ ਕੋਈ ਡਾਚੀ ਨਬੂਵਤ ਤੋਂ ਪਿੱਛੇ ਤਾਂ ਮੈਦਾਨ ਘੇਨਾ ਉਹ ਕੋ ਵੀ ਦਿਖੈਨਾ। ਜ਼ਮਾਨੇ ਤੇ ਅੱਲਾਹ ਦਾ ਨੂਰ ਹੀ ਖਿੰਡੈਨਾ ਤੇ ਅੰਨਾ ਕੋ ਅੱਲਾਹ ਦੀ ਆਖੀ ਦਿਖੈਨਾ। ਸਭੇ ਹੱਥਾਂ ਪੈਰਾਂ ਵਾਲੇ ਹਾਥੀ ਦੇ ਥਾਂ ਤੇ ਇਹਨਾਂ ਕੋ ਮੈਂ ਵੀ ਅਜੇ ਖਤ ਦਿਖੈਨਾ। ਇਹ ਮਿੰਬਰ ਏ ਖੁਤਬਾ ਐਲਾਨ ਮੈਦਾਨ ਸਭ ਲਾਡ ਪਿਆਰ ਜੋ ਸ਼ੌਕੇ ਚਲੀਏ ਜੇ ਮੁਕਦੀ ਮੁਕਾਵਾਂ ਤਾਂ ਗੱਲ ਸਿਰਫ ਇਹ ਅਲੀ ਹੁਕਮ ਭੇਜੇ ਦਸਾ ਅਲੀ ਏ ਹਾਏ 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 ਜੇ ਮੁਕਦੀ ਮੁਕਾਵਾਂ ਤਾਂ ਗੱਲ ਸਿਰਫ ਇਹ ਹੈ ਅਲੀ ਹੁਕਮ ਭੇਜੇ ਦਸਾਏ ਅਲੀ ਏ ਔਰ ਖੁਦਾ ਦੇ ਚਿਹਰੇ ਦੇ ਸਾਹਮਣੇ ਹੈ ਨਬੀ ਦਾ ਚਿਹਰਾ। ਖੁਦਾ ਦੇ ਚਿਹਰੇ ਦੇ ਵਜਲਾ ਖੁਦਾ ਦੇ ਚਿਹਰੇ ਦੇ ਸਾਹਮਣੇ ਹੈ ਨਬੀ ਦਾ ਚਿਹਰਾ। ਈ ਖੁਮ ਦਾ ਮੰਜ਼ਰ ਮਹਿਰਾਜ ਦਾ ਵੀ ਅਕਾਸ ਬਣ ਗਏ ਮਹਿਰਾਜ ਚ ਨਬੀ ਤੇ ਖੁਦਾ ਦੇ ਚਿਹਰਾ ਆਮਣੇ ਸਾਹਮਣੇ ਯਾ ਵਲਾ ਖੁਮੇ ਗਦੀਰ ਦੇ ਮੌਕੇ ਤੇ ਖੁਦਾ ਦੇ ਚਿਹਰੇ ਦੇ ਸਾਹਮਣੇ ਹੈ ਨਬੀ ਦਾ ਚਿਹਰਾ। ਈ ਖੁਮ ਦਾ ਮੰਜ਼ਰ ਮਹਿਰਾਜ ਦਾ ਵੀ ਅਕਾਸ ਬਣ ਗਏ ਜਾਂ ਕਾਲੀ ਕਮਲੀ ਦੇ ਉੱਤੋਂ ਨਜ਼ਰੇ ਅਲੀ ਦਾ ਪੰਜਾ ਖਿਲ ਕੇ ਆਖੇ ਅਬੂ ਜ਼ਰ ਅਲਮੇ ਅਬਾਸ ਬਣ ਗਏ ਹਾਏ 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 ਹੈ ਦਰੀ ਖਿਲ ਕੇ ਆਖੇ ਅਬੂ ਜ਼ਰ ਅਲਮੇ ਅਬਾਸ ਬਣ ਗਏ ਖਿਲ ਕੇ ਆਖੇ ਬਿਸਮਿਲ੍ਲਾ ਅਬੂ ਜ਼ਰ ਅਲਮੇ ਅਬਾਸ ਬਣ ਗਏ। ਇੱਕ ਵੀ ਅਕਤ ਆਪਣਾ ਜਦ ਤੱਕ ਢੁਕਦੇ ਹਨ ਤੱਕ ਜਚਦੇ ਹਨ ਜਿਹੜੇ ਫਖਰ ਦੇ ਨਾਲ ਹੰਡੈਂਦਾ ਹੈ ਵੰਜ ਵੇਸ ਵੱਲ ਹੇਠ ਤਬੂਕ ਵਾਲੇ ਤੇ ਗੁਜੰਤੀ ਚੋਲਾ ਢੁਕਦਾ ਹੀ ਨਹੀਂ ਵੰਜ ਵੇਸ ਵੱਲ ਹੇਠ ਤਬੂਕ ਵਾਲੇ ਤੇ ਗੁਜੰਤੀ ਚੋਲਾ ਢੁਕਦਾ ਹੀ ਨਹੀਂ। ਕਾਦਾਵਰ ਗੋਲ ਕੈਨਾਤ ਦੇ ਵਿੱਚ ਵਤ ਨਾ ਰਖਵਾ ਉਹਦੀ ਨਿਸਬਤ ਦਾ ਤੇਰੇ ਵਸ ਹੁੰਦਾ ਸੜ ਵੈਨੋ ਤੂੰ ਤੇਰੇ ਨਾਂ ਨਾਲ ਮੌਲਾ ਢੁਕਦਾ ਨਹੀਂ। ਕਾਦਾਵਰ ਗੋਲ ਕੈਨਾਤ ਦੇ ਵਿੱਚ ਵਤ ਨਾ ਰਖਵਾ ਉਹਦੀ ਨਿਸਬਤ ਦਾ ਤੇਰੇ ਵਸ ਹੁੰਦਾ ਸੜ ਵੈਨੋ ਤੂੰ ਤੇਰੇ ਨਾਂ ਨਾਲ ਮੌਲਾ ਢੁਕਦਾ ਨਹੀਂ। ਹੁਣ ਬਿਆ ਇੱਕ ਤੇ ਡੂ ਕੱਪੜੇ ਨ ਅਲਮ ਤੇ ਕਾਬੇ ਵਿੱਚ ਡੂ ਕੱਪੜੇ ਨ ਅਲਮ ਤੇ ਕਾਬੇ ਵਿੱਚ ਇੱਕ ਅਰਸ਼ੀ ਹੈ ਇੱਕ ਫਰਸ਼ੀ ਹੈ ਇੱਕ ਚਾਦਰ ਚੁੰਮ ਤੇ ਖੁਸ਼ ਥੀਂਦੇ ਬਿਆ ਜੋੜਾ ਦੇਖ ਤੇ ਕਿਉਂ ਸੜਦੇ ਜੋੜੇ ਵਾਲੀ ਗੱਲ ਸਮਝਣ ਵਾਲੀ ਆਈ।
ਦੂ ਕੱਪੜੇ ਲਲਮ ਤੇ ਕਾਬੇ ਵਿੱਚ ਇੱਕ ਅਰਸ਼ੀ ਹੈ ਇੱਕ ਫਰਸ਼ੀ ਹੈ ਇੱਕ ਚਾਦਰ ਚੁੰਮ ਤੇ ਖੁਸ਼ ਥੀਂਦੇ ਪਿਆ ਚੋੜਾ ਦੇਖ ਤੇ ਕਿਉਂ ਸੜਦੇ ਕੋਈ ਦੁੱਖ ਦੀ ਏ ਕੋਈ ਸੁੱਖ ਦੀ ਏ ਸ਼ਬੀਰ ਦੀਆਂ ਸਵਾਰੀਆਂ ਹਨ ਜਦਾਂ ਘੋੜਾ ਪਾਕ ਰਸੂਲ ਬਣੇ ਉਹਦਾ ਘੋੜਾ ਦੇਖ ਤੇ ਕਿਉਂ ਸੜਦੇ ਜਦਾਂ ਘੋੜਾ ਪਾਕ ਰਸੂਲ ਬਣੇ ਉਹਦਾ ਘੋੜਾ ਦੇਖ ਤੇ ਕਿਉਂ ਸੜ ਸਲਾਮਤ ਰਹੋ।